ਪਤਾ ਨਹੀਂ ਕਿਹੜਾ ਸਾਨੂੰ ਆਜ਼ਾਦੀ ਮਿਲੇਗੀ, ਅਸੀਂ ਵੀ ਇਸ ਸ਼ਿਪ ਤੇ ਬਹਿ ਕੇ ਜਾਵਾਂਗੇ। ਇੱਕ ਦਿਨ ਤੇ ਬਾਬਾ ਜੀ ਜਾਣਾ ਹੀ ਜਾਣਾ ਹੈ ਅੱਲਾ ਦੇ ਹੁਕਮ ਨਾਲ। ਹਾਂ ਪਤਾ ਨਹੀਂ ਦਿਨ ਕਿਦੋਂ ਆਉਣਾ। ਇਹ ਸਭ ਲੋਕ ਕਿਵੇਂ ਆਜ਼ਾਦ ਫਿਰਦੇ ਪਏ ਨੇ, ਕਿਸੇ ਨੂੰ ਕੋਈ ਫਿਕਰ ਨਹੀਂ ਹੈ। ਵੇਲਾ ਸਿਰਫ ਉਹ ਉੱਥੇ ਜਾਣਾ ਹੈ ਸਾਨੂੰ ਤੇ ਇੰਨੀ ਮੁਸ਼ਕਲ ਅੱਲਾ ਹੀ ਹੈ ਜੇ ਸੁਣਿਆ ਯਾਦ ਸਾਡੇ। ਜਦੋਂ ਇੱਥੇ ਇਸੇ ਸ਼ਿਪ ਦੇ ਵਿੱਚ ਕੰਟੇਨਰ ਸੀ, ਜਦੋਂ ਮੈਨੂੰ ਕਾਲ ਆਈ ਹੈ ਨਾ, ਉਹ ਕੰਟੇਨਰ ਕਿਓਸ ਪਹੁੰਚ ਗਿਆ ਸੀ ਨਾ, ਵਿੱਚੋਂ ਮੈਨੂੰ ਕਾਲ ਕੀਤੀ ਹੈ 3 ਬੰਦੇ। ਤੈਨੂੰ ਦੱਸਿਆ ਕਿ ਮੈਂ 3 ਬੰਦੇ ਜਿਹੜੇ ਮਰਨ ਲੱਗੇ ਸਨ ਕੰਟੇਨਰ 'ਚ। ਨਹੀਂ ਤੂੰ ਪਹਿਲੀ ਵਾਰੀ ਦੱਸ। ਹਾਂ 3 ਬੰਦੇ ਪਾਕਿਸਤਾਨੀ ਸਨ, ਕੰਟੇਨਰ 'ਚ ਵੜ ਗਏ ਨਾ, ਕੋਲਡ ਕੰਟੇਨਰ 'ਚ ਜਿਹੜੇ ਸਬਜ਼ੀ ਵੈਜੀਟੇਬਲ ਆਉਂਦੀ ਹੈ, ਉਹਦੇ ਵਿੱਚ ਜਨਾਬ ਉਹ ਵੜ ਗਏ ਤੇ 2 ਮੁੰਡੇ ਬੇਹੋਸ਼ ਹੋ ਗਏ। ਇੱਕ ਨੂੰ ਹੋਸ਼ ਸੀ, ਉਹਨੇ ਫੋਨ ਕੀਤਾ ਕੈਂਪ ਵਿੱਚ ਕਿਸੇ ਮੁੰਡੇ ਨੂੰ, ਉਹ ਕੈਂਪ 'ਚ ਮੁੰਡਿਆਂ ਨੇ ਮੈਨੂੰ ਫੋਨ ਕੀਤਾ। ਫਿਰ ਮੈਂ ਕੀਤਾ ਕੋਸਟ ਗਾਰਡ ਵਾਲਿਆਂ ਨੂੰ ਫੋਨ, ਮੈਂ ਕਿਹਾ 3 ਬੰਦੇ ਮਰਦੇ ਪਏ ਨੇ ਸ਼ਿਪ 'ਚ, ਉਹਨਾਂ ਨੂੰ ਬਚਾ ਲਓ। ਯਕੀਨ ਜਾਣ ਸ਼ਾਮ ਉਹਨਾਂ ਨੇ ਮਰ ਜਾਣਾ ਸੀ। ਉਸ ਸਾਹ ਬੰਦ ਹੋ ਗਿਆ ਸੀ ਉਹਦਾ, ਆਕਸੀਜਨ ਦੀ ਕਮੀ ਹੋ ਗਈ ਸੀ ਲੱਗੀ ਮੇਰੀ, ਪਰ ਸ਼ੁਕਰ ਹੈ ਖੁਦਾ ਦਾ ਕਿ ਉਹ ਬਚ ਗਏ। ਪਾਕਿਸਤਾਨ ਤੋਂ ਮੈਨੂੰ ਪੁਲਿਸ ਨੇ ਟਾਰਚਰ ਕੀਤਾ, ਜਿਹਦੇ ਜ਼ਖਮ ਦੇ ਨਿਸ਼ਾਨ ਨੇ। ਗੋਲੀ ਮਾਰੀ ਗਈ ਹੈ ਮੈਨੂੰ ਮੇਰੇ ਮੋਢੇ 'ਤੇ, ਗੋਲੀ ਮਾਰ ਕੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਤਕਰੀਬਨ ਜ਼ਖਮੀ ਹੋ ਕੇ ਡਿੱਗ ਪਿਆ, ਉਹਨਾਂ ਨੇ ਫਿਰ ਉਹੀ ਗੱਡੀ ਜਿਸ ਗੱਡੀ 'ਤੇ ਉਹ ਆਏ ਸਨ, ਉਹਨਾਂ ਨੇ ਮੈਨੂੰ ਮੇਰੇ ਉੱਤੇ ਚੜ੍ਹਾ ਦਿੱਤੀ ਹੈ। ਉਸ ਤੋਂ ਬਾਅਦ ਮੇਰੀ ਮੱਥੇ ਦੀ ਹੱਡੀ ਹੈ ਜਿਹਦੇ ਉੱਤੇ ਟਾਇਰ ਚੜਾਇਆ ਗਿਆ, ਮੇਰੀ ਹੱਡੀ ਟੁੱਟ ਗਈ ਫਰੰਟ ਵਾਲੀ, ਸੁਰਾਖ ਹੋ ਗਿਆ, ਔਰ ਮੈਂ ਜਿਸ ਤਰ੍ਹਾਂ ਬੰਦਾ ਮਰ ਜਾਂਦਾ ਮੈਂ ਮਰ ਗਿਆ ਉਸ ਟਾਈਮ।
ਇੰਨੇ ਟੌਰਚਰ ਤੋਂ ਬਾਅਦ ਫਿਰ ਮੈਂ ਫੈਸਲਾ ਕੀਤਾ ਕਿ ਮੈਂ ਆਪਣਾ ਮੁਲਕ ਜਿਹੜਾ ਨਾ ਔਰ ਮੈਂ ਜਿਹੜੇ ਮੇਰੇ ਪੁਰਾਣੇ ਸਿਆਸਤਦਾਨ ਸਨ, ਜਿਹੜੇ ਪਾਰਟੀ ਸੀ ਮੇਰੀ ਪੁਰਾਣੀ, ਉਹਨਾਂ ਨੂੰ ਮੈਂ ਛੱਡ ਦਿੱਤਾ। ਮੈਂ ਇਮਰਾਨ ਖਾਨ ਨੂੰ ਜੁਆਇਨ ਕੀਤਾ, ਜਿਹਦੀ ਵਜ੍ਹਾ ਤੋਂ ਸਾਰੀਆਂ ਪ੍ਰੋਬਲਮ ਮੇਰੇ ਨਾਲ ਬਣੀਆਂ ਨੇ। Η Τουρκία είναι εδώ, είναι από εδώ, είναι 4,5 μίλια. Το πιο κοντινό μέρος εδώ. Καλά, γίνεται αυτό εδώ, γίνεται εδώ και 10 χρόνια σε εμάς. Δεν είναι τώρα. Για να σου πω να καταλάβεις, πριν το 2009 εδώ ακριβώς. Είχα βγάλει 10 άτομα και πνίγηκαν άλλοι 10. 10 μωρά. Εγώ τα βγάλα και τα πνιγμένα και τα ζωντανά. Αλλά πέρσι ήταν. Λέω, δεν υπήρχε βραδιά που να είμαστε έτσι στα καλαμάρια και να μην βγει βάρκα. Και όχι μια, 5, 10, 15, 20. Και περνούσε μισή ώρα και έβλεπες μια θάλασσα ανθρώπινο. Κατέβαινε το φουσκωτό και πέφτανε στη θάλασσα. Τι θα κάθεσαι να πηγαίνεις καλαμάρια ή θα σχώνεις τα δίχτυα και άλλος θα πνίγεται. Ένα βράδυ εδώ ανοιχτά, γύρω στο 1,5 μίλι, ερχόμουν από εκεί, από τον Κόρακα και πέφτω σε μια βάρκα πάνω, αλλά ήταν η βάρκα γεμάτη νερό. Ευτυχώς ήταν Σύριοι και το καταλάβανε. Πήρα 18 παιδιά μέσα. Παραπάνω από 3 χρόνων μόνο δεν είχε. Πίπλα μικρά. Όλα τόσα. Μέσα στο σιβί δεν φαινότανε. Αφού δάκρυσε με το Θεό. Στις αρχές που πρωτοξεκίνησε αυτή η κατάσταση είχα να κοιμηθώ 1 μήνα. Δεν μπορούσα να κλείσω μάτι. Έβλεπα όλα αυτά στον ύπνο μου. Καταστάσεις δραματικές, πολύ. میمیرم برات نمیدونستی میمیرم بی تو بدون چشام رفتی از برام تو میدونستی که دلم بسته به ساز صدا آرزومه که نمیدونستی که من میمیرم برات میمیرم برات
عاشقم هنوز تو میدونستی و داشتی رفتی آره خوشگلم میکس جدید آهنگو دارم میزنم من واسه نمیخواد تعجبی کنی به خدا قسم رو دوست دارم نمیخوام بیام نمیخوام میونه تاریکی من تو حروم بشی نمیخوام ازت نمیخوام مثل یه شنبه سوزی برام تو حروم بشی برو تو بزرگی میخوام که فقط آرزوم بشی آرزوم بشی ਆਵੇ ਆਂਦੇ ਕੀ ਨੇ ਪੇ ਵੀ ਵਾਂਟ ਫਰੀडम ਜਸਟ ਆਜ਼ਾਦੀ ਮੰਗਦੇ ਫਰੀडम ਮੰਗਦੇ ਪਏ ਨੇ ਔਰ ਕੀ ਮੰਗਦੇ ਕਾਨੂੰਨੀ ਹੱਕ ਹੈ ਬਾਬਾ ਜੀ ਤੇ ਉਹ ਵੀ ਨਹੀਂ ਆਪਣਾ ਮਿਲਣ ਡਿਆ ਇੱਥੇ ਆਣ ਕੇ ਮੈਨੂੰ ਤਾਂ ਪਤਾ ਸਾਰੇ ਇਹੀ ਨਾ ਵੜ ਖੱਪੇ ਚ ਗਏ ਆ ਆਵੇ ਹੁਣ ਥੋੜਾ ਹਾਲ ਹੀ ਆਵੇ ਅੱਗ ਲਾਹੜੀ ਹੈ ਫੜ ਕੇ ਨਾ ਤੇ ਇਹ ਕਿਹੜੇ ਨਹੀਂ ਸਾਰੇ ਅਫਗਾਨੀ ਯਾਰ ਨਹੀਂ ਕੀ ਕਰਨ ਨੇ ਲੋਕ ਤੰਗ ਆ ਚੁੱਕੇ ਨੇ ਜਿਹਨੀ ਮਰੀਜ਼ ਹੁੰਦੇ ਨੇ ਪਾਗਲ ਹੁੰਦੇ ਨੇ ਆਵੇ ਅਫਗਾਨੀ ਕੀ ਇਹ ਕਿਵੇਂ ਲੱਗਾ ਈ ਅਗਰ ਕੋਈ ਅੰਦਰ ਹੈ ਤਾਂ ਉਹਨੂੰ ਬਚਾਇਆ ਜਾਏ ਕਿਉਂਕਿ ਪੁਲਿਸ ਤੇ ਆਈ ਨਹੀਂ ਸੀ ਉੱਥੇ ਪੁਲਿਸ ਉੱਥੇ ਕਿੱਥੇ ਪੁਲਿਸ ਪਿੱਛੇ ਮਤਾ ਲੈਣ ਸੀ ਲੋਕ ਜਨਾਬ ਮੈਂ ਗਿਆ ਤੇ ਮੈਨੂੰ ਪਤਾ ਕੀ ਕਹਿੰਦੇ ਨੇ ਇੰਜੋਏ ਕਰ ਤੂੰ ਬਸ ਇੰਜੋਏ ਕਰ ਸਾਈਡ ਤੇ ਖੜਾ ਹੋ ਕੇ ਮੈਂ ਕਿਹਾ ਇਹ ਕੀ ਤੂੰ ਮੈਨੂੰ ਕਹਿੰਦਾ ਇੰਜੋਏ ਕਰੇ ਇੰਜੋਏ ਕਿ ਲੋਕ ਮਰਦੇ ਪਏ ਨੇ ਪੁਲਿਸ ਦੂਸਰੀ ਵੀਡੀਓ ਹਾਂ ਔਰ ਮੈਨੂੰ ਲੱਗਦਾ ਕਿ ਸੇਮ ਪਾਕਿਸਤਾਨ ਦੀ ਪੁਲਿਸ ਨਾਲੋਂ ਵੀ ਬੁਰੀ ਪੁਲਿਸ ਹੈ ਇੰਗਲਿਸ਼ ਦੀ ਬੜੀ ਭੈੜੀ ਪੁਲਿਸ ਦੂਸਰੀ ਵੀਡੀਓ ਹਾਂ ਮੈਨੂੰ ਇਹ ਸੀਰੀਅਨ ਇਹ ਪੁਲਿਸ ਵਾਲੇ ਨੇ ਸੀਰੀਅਨ ਔਰਤ ਨੂੰ ਥੱਪੜ ਮਾਰਿਆ ਅੱਛਾ ਜੀ ਉਹ ਰੋਂਦਾ ਹੀ ਹੈ ਕਿ ਪੁਲਿਸ ਨੇ ਥੱਪੜ ਮਾਰਿਆ ਧੱਕੇ ਮਾਰੇ ਨੇ ਹੁਣ ਵੇਲਾ ਔਰਤਾਂ ਨਾਲ ਬਦਤਮੀਜ਼ੀ ਕਰਦੇ Ναι, είπαν, Χριστό, έρχεται μια βάρκα του λιμεναρχείου, βλέπω από το Μόλιβο έρχεται τώρα. Φέρνει μια βάρκα με 50 άτομα. Ναι, για σκάρα, το γνωρίζεις, εντάξει. Όχι, απλά σε ενημερώνω, εντάξει. How many meters?
Αλλά πηγαίνουμε κάθε μέρα όμως. 2 η ώρα και πάμε να κάτσουμε να γυρίσουμε σκοτεινά. Ήρθε μια βάρκα αργά. Πηγαίνει η γυναίκα με το παιδί στην αγκαλιά, βρεμένη, είχε και φουρτούνα και η άντρας. Εγώ το παιδάκι δεν το τάισα για ξένο, για αυτό μωρό. Κοίταζα το μωρό να ταγιέσου, ούτε ιδέα είχαμε για φωτογραφία, ούτε τίποτα. Ύστερα στην τηλεόραση τα είδαμε. Είναι για να το πάρω, δεν ξέρω. Άμα το πάρουμε, να είναι καλό για το κράτη, για την Ελλάδα. Δεν έχω τίποτα να πάρω, δεν ξέρω. Λόγες έχουν ζώσει τη Μόρια στη μεγάλη φωτιά που ξέσπασε στις 10 το βράδυ και στοίχησε τη ζωή σε 2 πρόσφυγες. Μια 60χρονη γιαγιά με το 6χρονο εγγονάκι της και η σκηνή τυλίχθηκε στις φλόγες. Από τη φωτιά που επεκτάθηκε, μια 25χρονη και ένα δίχρονο αγοράκι από την ίδια οικογένεια με τα θύματα τραυματίστηκαν σοβαρά και μεταφέρθηκαν στην Αθήνα. Moria problem, Moria problem, Moria problem, Moria problem, Moria problem, Moria problem, Moria problem. Azadi! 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 हेलो हाँ जी शाम की हाल है शाम ठीक ठाक किਦੋਂ ਦਾ ਮੈਂ ਕਾਲ ਕਰਨਾ ਹਾਂ ਪਿਆ ਆ ਬਸ ਕੈਂਪ ਜੀ ਯਾਰ ਅੱਗ ਲੱਗ ਗਈ ਸੀ ਅੱਜ ਤੇ ਤੁਸੀਂ ਸੁਣਾਓ ਖੈਰ ਨਾਲ ਕਿਦੋਂ ਦੇ ਪੜ ਗਿਆ ਉਹ ਅੱਲਾਹ ਤਾਲਾ ਦਾ ਸ਼ੁਕਰ ਯਾਰ ਮੈਂ ਜੁਮੇਰਾਤ ਦਾ ਰਾਤ ਦਾ ਪੜਿਆ ਇਸ ਟਾਈਮ ਕਿੱਥੇ ਹੋ वाह बहुत लकी हैं यार हैं बाबा जी बात ना अपना अल्लाह ताला ने जुगाड़ ला देता है कि बंदे इतना रास्ता सीधा सी अपना उन्हें अपना आख्या मैं कार्ड लेके आया हां कुरान दे विचों अच्छा तेरी तस्वीर उत्ते लानी है तेरी तस्वीर ला के तेनू तोड़ छड़ना उन्होंने कुछ पैसे दिते हैं जो उन्हें अपना कार्ड दिता टिकट करा दी मैं फिर इत्थे चल दी बस इत्थे अपना अच्छा मतलब की प्रोसेस है ये कोई शक है चलो ठीक है ओके बाय अल्लाह हाफिज़
Κάτω. Α, μικρό είναι. Αυτό είναι. Τράψαλα είναι. Ράψαλο είναι. Όχι, ρε, Είναι. καλαμάρι Όχι, είναι. μα καλαμάρι είναι. Α, ήταν μικρό. Καλαμάρι είναι. Ναι, ναι. Αλλά ήταν κύματα, τα πρώτα κύματα τότε από 2002. Δεν ήταν Αφγανοί. Αφγανοί και μετά Πακιστανοί. Πακιστανοί και μετά ήταν ένα κύμα, ας πούμε, από Ιράκ. Ναι. Το 96 που είχαμε βγει, πήραμε ούζο εκεί. 96. Ήταν Κούρδοι. Ναι. Από Συρία είτε από Ιράκ. Είπε από Δεν θυμάμαι. Τουρκία. Εμείς με το που είδαμε ήταν πρώτη φορά που είδαμε. Λέμε τι έγινε, μας την πέσανε, λέω, μας πιάσανε. Ναι, ναι. Πάμε γυναίκες τότε η μωρά, δεν ξέραμε τι κάναμε. Λέμε τι έγινε τώρα, πού ήρθαν τότε οι άνθρωποι. غامي كسمي غام براما بوركي بروم غم لقل من هدايا شريدي لدوايتو كزنا قريب بيار كزي دانشم ويني تعذبان ليوار يواني هم بخيال دل سوزي نبو بمبات مالوا ਪੈਰਿਸ ਨਹੀਂ ਹਾਲੇ ਤੱਕ ਮੈਂ ਕਿਹਾ ਹਾਂਜੀ ਬਿਲਕੁਲ ਮੈਂ ਹਜੇ ਪੈਰਿਸ ਹੀ ਆ ਇੱਥੇ ਹੀ ਮੈਂ ਨੰਬਰ ਮੇਰਾ ਨਹੀਂ ਹੈ ਨੰਬਰ ਥਾਣੇ 'ਚ ਦਾ ਹੈ ਮਸਲਾ ਕੀ ਬਣਿਆ ਸੀ ਮਸਲਾ ਕੇਸ ਰਿਜੈਕਟ ਹੋ ਗਿਆ ਸੀ ਸਾਇਲਮ ਦਾ ਤੇ ਮੈਨੂੰ ਰੈਸਟ ਫੜਨ ਲੱਗਾ ਸਨ ਤੇ ਮੈਂ ਨਿਕਲ ਗਿਆ ਕਿਸੇ ਨੇ ਗੱਲ ਕੀਤੀ ਹੈ ਜਣ ਨਾਲ ਤੇ 1500 ਯੂਰੋ ਨਾਲ ਗੱਲ ਹੋਈ ਉਹਦੇ ਨਾਲ ਉਹਨੇ ਫਿਰ ਉੱਥੋਂ ਆਪਣਾ ਪਾਸਪੋਰਟ ਭੇਜਿਆ एयरपोर्ट तक गया उत्थे फिर बहस हो गई हो गया मैं तेरे फेक ने मैं कहने मेरे पेपर ठीक है मेरे पेपर फेक नहीं आया बहस हो गई आखिर जा फिर उन्होंने पढ़ के हाथ कड़ी डाले सारी गल पाकिस्तान भेजणगे ते फिर उत्थे कोई होना जो
पुलिस वाले मार देंगे और पता नहीं, कोई समझ नहीं आ रही की करा। No, moi j'en ai pas, il est comme ça, mais. Je sais pas si c'est à voir. Mais je sais pas. Non, mais je crois pas que ça Λοιπόν, σας ευχαριστούμε. Γεια σας. Να είστε καλά. Να είστε καλά. Άντε, βγάλε το γλυκό ένα μικράκι. Κάτσε, περίμενε. Έλα. Έλα, Κατρίν. Έλα, πάμε. Ευχαριστώ πάρα πολύ. Γιαγιά, μπράβο και συγχαρητήρια. Για μας το πήρατε. Ναι, ναι. Ήρθε να του παίρνει το νησί. The Norwegian Nobel Committee has decided to award the Nobel Peace Prize for 2016 to Colombian President Juan Manuel Santos for his resolute efforts to bring the country's more than 50-year-long civil war to an end. A war that had cost... Δεν κερδίσαμε η Κολομβία. Δεν σε είπα πιο καλά. Γιατί πιο καλά? Αυτοί μπορεί να του είχαν πιο ανάγκη. Δεν κερδίσαμε. Κολομβία δεν. Αφού είναι πολλά κράτη. Λοιπόν, πώς νιώθετε τελικά? Όποιος το πήγε, καλά έκανε και το πήρα. Καλά δεν να το είπε το νησί μας. Σας ευχαριστούμε πάρα πολύ. Τι θα θυμόσαστε ακριβώς, Χιμιλίτσα? Θα θυμόμαστε μας κάναν μεγάλες δόξες. Μας βγάλαν φωτογραφίες, μας βγάλαν... Σας ευχαριστούμε πολύ. Ευχαριστούμε πολύ. Εμείς ευχαριστούμε. Τόση φασαρία ήταν η Μορστούχατη. Εσείς είστε. Εμείς δεν τα γνωρίζαμε και χαρήκαμε που σας συναντήσαμε. Αυτό ήταν σημαντικό. Και αυτά που κάνατε.
Δεν είναι τώρα και... Θα σου πω, θα κάτσεις να με γεννείς εσύ. ਕੀ ਪੱਕ ਰਿਹਾ ਅੱਜ ਰਾਤ ਲੇਟ ਨਾਈਟ ਪ੍ਰੋਗਰਾਮ ਮੈਂ ਕਰ ਰਿਹਾ ਇੱਥੇ ਟਾਈਮ ਨਹੀਂ ਚੇਂਜ ਹੁੰਦਾ ਰੋਟੀ ਦਾ ਸੁਲਤਾਨ ਦਾ ਫੋਨ ਆਇਆ ਸੀ ਕਹਿੰਦਾ ਯਾਰ ਤੂੰ ਦੱਸਿਆ ਹੀ ਨਹੀਂ ਮੈਨੂੰ ਮੈਂ ਕਿਹਾ ਸਾਰਿਆਂ ਨੂੰ ਪਤਾ ਪਿਕ ਪਾਈ ਸਮੈਸਟਰ ਫਰਾਜ ਨਹੀਂ ਪਤਾ ਮੈਂ ਮੇਰੇ ਕੋਲ ਤੇਰਾ ਨੰਬਰ ਹੀ ਨਹੀਂ ਹੈ ਸਵੇਰੇ ਸੁੱਤੇ ਜਾਂਦੇ ਨੂੰ ਮੋੜੀਆਂ ਟੁਰ ਗਿਆ ਮੋੜੀਆਂ ਕੀ ਦੁਰਾਤੀ ਆਇਆ ਹੈ ਕੱਲ ਰਾਤ ਚਾ ਚੁੱਕਿਆ ਕੋਈ ਸ਼ਾਮ ਤੋਂ ਬਾਅਦ ਉਹ ਭਾਜੀ ਸਿਰਫ ਉਹਨਾਂ ਨੇ ਕਿਹਾ ਕਿ ਆਪਣਾ ਇਨਸਾਨੀ ਹਕੂਕ ਦੀ ਬੁਨਿਆਦ ਤੇ ਜਿਹੜਾ ਤੁਹਾਡਾ ਕੇਸ ਪਾਸ ਹੋਇਆ ਪਾਸ ਨਹੀਂ ਹੋਇਆ ਪਰਮਿਸ਼ਨ ਤੁਹਾਨੂੰ ਚਾਂਸ ਦਿੱਤਾ ਹੈ ਕਿ ਤੁਸੀਂ ਆਪਣਾ ਰਹਿ ਸਕਦੇ ਹੋ ਇੱਥੇ ਗ੍ਰੀਸ ਵਿੱਚ ਇਨਸਾਨੀ ਹਕੂਕ ਦੇ ਬਾਕੀ ਤੁਹਾਡਾ ਕੇਸ ਜਿਹੜਾ ਉਹ ਰਿਜੈਕਟ ਹੋ ਗਿਆ ਅਸੀਂ ਨਹੀਂ ਮੰਨਦੇ ਤੁਹਾਨੂੰ ਤੁਹਾਡੀ ਕਾਗੀ ਠੀਕ ਹੈ ਹੁਣ ਮੇਰਾ ਦੇਣ ਹੈ ਕਿ ਜਿੰਨੀ ਜਲਦੀ ਹੋ ਸਕੇ ਮੈਂ ਇੱਥੋਂ ਨਾ ਸ਼ਿਫਟ ਬਣਾ ਦੇ ਨਿਕਲ ਜਾਵਾਂ ਠੀਕ ਹੈ ਘੰਟਾ ਉੱਥੇ ਵੀ ਇੰਤਜ਼ਾਰ ਕਰਨਾ ਪੈਣਾ ਪੋਰਟ ਤੇ ਵੀ 8 ਵਜੇ ਸ਼ਿਫਟ ਨਿਕਲਣਾ ਤੇ ਮੈਂ ਤਾਂ ਫਿਰ ਪਹੁੰਚ ਕੇ ਇਨਸ਼ਾਅੱਲਾ ਫੋਨ ਕਰਾਂਗਾ ਪਰੇਸ਼ਾਨ ਨਹੀਂ ਹੋਣਾ ਗੁਲਫਾਮ ਗੱਲ ਹੋ ਲੱਗੀ ਵੀ ਸੁਣੇ ਯਕੀਨ ਅਫਸਰਾਂ ਦੀ ਜ਼ਾਤ ਕਿ ਹੱਕ ਹਲਾਲ ਦੀ ਕਮਾਣਾ ਹੈ ਤੇ ਦਿਲ 'ਚ ਵਾਅਦਾ ਕੀਤਾ ਇਕੱਲਾ ਸੁਣੇ ਹੱਕ ਹਲਾਲ ਦੀ ਕਮਾ ਖਾਣੀ ਆਪਣੇ ਮਾਂ ਪਿਓ ਆਪਣੇ ਭੈਣ ਭਰਾਵਾਂ ਨੂੰ ਖਵਾਉਣੀ ਹੈ ਮੈਂ ਅੱਲਾ ਸੁਣੇ ਤੇਰੀ ਜ਼ਮਾਇਸ਼ ਦੇ ਮਾੜਾ ਜਿਹਾ ਵੀ ਕਾਬਲ ਨਹੀਂ ਹੈ ਕਿਉਂਕਿ ਨਾ ਮਾਲਕਾ ਮੇਰੇ 'ਚ ਇੰਨਾ ਸਬਰ ਹੈ ਬੰਦੇ ਦੀ ਜ਼ਮਾਇਸ਼ ਕਦੀ ਜ਼ਿਆਦਾ ਨਹੀਂ ਲੈਂਦਾ ਹੈ ਬਹਰਹਾਲ ਗੱਲ ਕਰਨ ਦਾ ਮਕਸਦ ਹੈ ਕਿ ਮੈਂ ਉਹਦੀ ਜ਼ਮਾਇਸ਼ ਦੇਣ ਦੇ ਵੀ ਕਾਬਲ ਨਹੀਂ ਹੈ ਅੱਲਾ ਪਾਕ ਬਚਾ ਜਾਏਗਾ ठीक है फिर चलिए Thank you.